ਸੁਖਬੀਰ ਸਿੰਘ ਬਾਦਲ ਅਤੇ BSP ਨੇ ਜਲੰਧਰ ਜ਼ਿਮਨੀ ਚੋਣਾਂ ਲਈ ਇੱਕ ਸਾਂਝਾ ਉਮੀਦਵਾਰ ਐਲਾਨਿਆ ਅਤੇ ਉਸਦੇ ਲਈ ਪ੍ਰੈਸ ਕਾਨਫਰੰਸ ਰੱਖੀ ਆ। ਆਓ ਦੇਖਦੇ ਹਾਂ ਕੀ ਕਹਿ ਰਹੇ ਆ ਸੁਖਬੀਰ ਸਿੰਘ। ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦਾ ਜੋ ਗੱਠਜੋੜ ਹੈ, ਉਸ ਗੱਠਜੋੜ 'ਚ ਅਸੀਂ ਫੈਸਲਾ ਕੀਤਾ ਹੈ ਕਿ ਆਹ ਇਲੈਕਸ਼ਨ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਕੈਂਡੀਡੇਟ ਦੇਗਾ ਅਤੇ ਬਹੁਜਨ ਸਮਾਜ ਪਾਰਟੀ ਪੂਰਾ ਡਟ ਕੇ ਸਪੋਰਟ ਕਰੇਗਾ। ਆਹ ਡਿਸੀਜਨ ਮੈਨੂੰ ਲੱਗਦਾ 3-4 ਦਿਨ ਪਹਿਲੇ ਜੁਆਇੰਟਲੀ ਅਸੀਂ ਪ੍ਰੈਸ ਕਾਨਫਰੰਸ ਕੀਤਾ ਸੀ ਅਤੇ ਪਿਛਲੇ ਕਈ ਦਿਨਾਂ 'ਚੋਂ ਮੈਂ ਅਸੀਂ ਦੋਨੋਂ ਪਾਰਟੀਆਂ ਵਿਚਾਰ ਰਹੀਆਂ ਸੀ ਕਿਹੜੇ ਕਿਹੜੇ ਕੈਂਡੀਡੇਟ ਹੋਣੇ ਚਾਹੀਦੇ ਆ ਪੋਟੈਂਸ਼ੀਅਲ ਆਪਣਾ ਜਿਹੜਾ ਬੈਸਟ ਆਪਾਂ ਜਿਹੜੇ ਕਾਂਗਰਸ BS ਆਪਣਾ ਜਿਹੜਾ BJP ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨਾਂ ਪਾਰਟੀਆਂ ਨੂੰ ਜੋ ਹਰਾ ਸਕੇ। ਅਤੇ ਦੋ ਤਿੰਨ ਗੱਲਾਂ ਮੈਂ ਕਰਨੀਆਂ ਚਾਹੁੰਦਾ। ਇੱਕ ਆਹ ਡਿਸੀਜਨ ਜਿਹੜੀ ਅਸੀਂ ਲਿੱਤੀ ਹੈ ਯੂਨੈਨਮਸ ਹੈ ਸਾਰਿਆਂ ਦੀ ਸਾਰੇ, ਤਾਂਹੀਓ ਮੈਂ ਕਿਹਾ ਸਾਰੀ ਦੋਨੋਂ ਪਾਸੇ ਦੀ ਸਮੁੱਚੀ ਲੀਡਰਸ਼ਿਪ ਇਸ ਜ਼ਿਲ੍ਹੇ ਦੀ ਆਲ ਹਲਕਾ ਚਾਰਜਿਸ ਦੋਨੋਂ ਸਾਈਡ ਤੋਂ ਅਤੇ ਬਾਕੀ ਪਾਰਟੀ ਸਾਡੀ ਡਿਸੀਜਨ ਅਸੀਂ ਇਕੱਠੇ ਹਾਂ। ਐਂਡ ਬੜੀ ਖੁਸ਼ੀ ਹੈ ਕਿ ਜੁਆਇੰਟਲੀ ਅਸੀਂ ਡਿਸਾਈਡ ਕੀਤਾ ਡਾਕਟਰ ਸੁੱਖੀ ਜੀ ਸਾਡੇ ਜਲੰਧਰ ਪਾਰਲੀਮੈਂਟ ਤੋਂ ਸਾਡੇ ਉਮੀਦਵਾਰ ਹੋਣਗੇ। ਅਸੀਂ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ ਜਲੰਧਰ ਦੀ ਹਲਕੇ ਦੀ ਜਨਤਾ ਨੂੰ ਕਿ ਅੱਜ ਪੰਜਾਬ ਅਤੇ ਦੇਸ਼ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਵਿੱਚ ਇੱਕ ਇਹੋ ਜਿਹੀ ਨਿਕੰਮੀ ਸਰਕਾਰ ਆਈ ਹੈ ਜਿਸ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੈ। ਇਹੋ ਜਿਹਾ ਨਿਕੰਮਾ ਮੁੱਖ ਮੰਤਰੀ ਜਿਹਨੇ ਝੂਠ ਬੋਲ ਕੇ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਅਤੇ ਉਹਦੇ ਬਾਅਦ ਜੋ ਜ਼ਿੰਮੇਵਾਰੀ ਸਰਕਾਰ ਦੀ ਸੀ ਉਸ ਜ਼ਿੰਮੇਵਾਰੀ ਤਰਫ ਦੇਖਿਆ ਹੀ ਨਹੀਂ, ਇਕੱਲਾ ਲੁੱਟਣ 'ਤੇ ਲੱਗ ਗਏ ਹੈ। ਅੱਜ ਪੰਜਾਬ ਵਿੱਚ ਗੁੰਡਾਗਰਦੀ ਦਾ ਰਾਜ ਹੈ ਅਤੇ ਭਾਈਚਾਰੇ ਸਾਂਝ ਵਿੱਚ ਤਿੜੇਰਾ ਪਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਅਤੇ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ। ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਮੁੱਖ ਏਜੰਡਾ ਹੈ ਪੰਜਾਬ ਵਿੱਚ ਅਮਨ ਸ਼ਾਂਤੀ, ਪੰਜਾਬ ਸੂਬਾ ਤਾਂ ਤਰੱਕੀ ਕਰੂਗਾ ਜੇ ਇੱਥੇ ਭਾਈਚਾਰਕ ਸਾਂਝ ਰਹੂਗੀ। ਆਹੀ ਸੋਚ ਲੈ ਕੇ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸਾਰੀ ਜ਼ਿੰਦਗੀ ਆਪਣੀ ਭਾਈਚਾਰਕ ਸਾਂਝ ਅਤੇ ਅਮਨ ਸ਼ਾਂਤੀ ਕਰਕੇ ਉਹਨਾਂ ਨੇ ਪ੍ਰੀਚ ਵੀ ਕੀਤਾ ਅਤੇ ਇੰਪਲੀਮੈਂਟ ਵੀ ਕੀਤਾ। ਅਤੇ ਪੰਜਾਬ ਵਾਸਤੇ ਇੱਕ ਗੱਲ ਕਹਿਣਾ ਚਾਹੇ, ਦੇਸ਼ ਵਿੱਚ ਵੀ ਅਤੇ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ। ਮੈਂ ਫਿਰ ਤੋਂ ਦੁਹਰਾਉਣਾ ਚਾਹੁੰਦਾ, ਆਹ ਦੇਸ਼ ਸਾਡਾ ਸਾਰਿਆਂ ਦਾ ਹੈ। ਕੋਈ ਕਲੇਮ ਕਰੇ ਕਿ ਇਕੱਲੇ ਇੱਕ ਧਰਮ ਦਾ ਹੈ, ਨਹੀਂ, ਆਹ ਸਾਰੇ ਲੋਕਾਂ ਦਾ, ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ। ਸੋ ਸ਼੍ਰੋਮਣੀ ਅਕਾਲੀ ਦਲ ਅਤੇ BSP ਦੀ ਲੀਡਰਸ਼ਿਪ ਅਤੇ ਪਾਰਟੀਆਂ ਦੀ ਸੋਚ ਹੈ ਕਿ ਦੇਸ਼ ਨੂੰ ਇਕੱਠਾ ਰੱਖਣ ਵਾਸਤੇ ਸਾਰੇ ਲੋਕਾਂ ਨੂੰ ਇਕੱਠਾ ਰੱਖੀਏ। ਅਸੀਂ ਜੋੜਨ 'ਤੇ ਲੱਗੇ ਹਾਂ ਪਰ ਕਈ ਪਾਰਟੀਆਂ ਤੋੜਨ 'ਤੇ ਲੱਗ ਕੇ ਉਹ ਇੱਕ ਸੈਕਸ਼ਨ ਦੀ ਵੋਟਾਂ ਲੈਣਾ ਚਾਹੁੰਦੇ ਹੈ। ਤੋ ਇਸ ਕਰਕੇ ਅੱਜ ਬੜੀ ਖੁਸ਼ੀ ਹੈ ਕਿ ਅਸੀਂ ਡਾਕਟਰ ਸੁੱਖੀ ਜੀ ਜਿਹੜੇ ਸਾਡੇ ਜੁਆਇੰਟ ਉਮੀਦਵਾਰ ਹੋਣਗੇ ਅਤੇ ਅਸੀਂ ਇਮੀਡੀਏਟਲੀ ਕੈਂਪੇਨ ਸਾਡੀ ਸ਼ੁਰੂ ਹੋਊਗੀ। ਅਤੇ ਮੈਨੂੰ ਪੂਰੀ ਆਸ ਹੈ ਕਿ ਦੋਨੋਂ ਪਾਰਟੀਆਂ ਦੀ ਸਮੁੱਚੀ ਵਰਕਰ ਦਿਨ ਰਾਤ ਮਿਹਨਤ ਕਰਕੇ ਆ ਹਲਕੇ ਤੋਂ ਜਿੱਤ ਪ੍ਰਾਪਤ ਕਰਨਗੇ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਜਿਹੜੇ ਬਹੁਜਨ ਸਮਾਜ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਿੰਬਲ 'ਤੇ ਲੜਨਗੇ। ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਨਿਰਦੇਸ਼ਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਗੱਠਜੋੜ ਔਰ ਗੱਠਜੋੜ ਦੀ ਜਿੱਤ ਦੇ ਲਈ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਜਿਨ੍ਹਾਂ ਦੇ ਪਿਤਾ ਜੀ ਨੇ 2002 ਦੇ ਵਿੱਚ ਚੌਧਰੀ ਰਾਮ ਕਿਸ਼ਨ ਜੀ ਨੇ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੋਂ ਨਵਾਂਸ਼ਹਿਰ ਤੋਂ ਚੋਣ ਲੜੀ ਸੀ। 2009 ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ ਖੁਦ ਆਪ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੋਂ ਹੁਸ਼ਿਆਰਪੁਰ ਤੋਂ ਚੋਣ ਲੜੀ ਸੀ। ਔਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਮੌਜੂਦਾ MLA ਸ਼੍ਰੋਮਣੀ ਅਕਾਲੀ ਦਲ। ਦੋਹਾਂ ਪਾਰਟੀਆਂ ਦੇ ਵਿੱਚ ਬਹੁਤ ਅੱਛਾ ਜਿਹੜਾ ਕੋਆਰਡੀਨੇਸ਼ਨ ਬਣੇਗਾ, ਪ੍ਰੇਮ ਭਾਈਚਾਰਾ ਬਣੇਗਾ, ਕਿਉਂਕਿ ਉਹਨਾਂ ਦਾ ਪਿਛੋਕੜ ਵੀ ਜਿਹੜਾ ਹੈਗਾ ਉਹ ਪੂਰਾ ਬਹੁਜਨ ਸਮਾਜ ਦੇ ਨਾਲ ਹੈ ਔਰ ਬਹੁਜਨ ਸਮਾਜ ਦੇ ਇਕੱਲੇ ਇਕੱਲੇ ਵਰਕਰ ਨੂੰ ਨਿੱਜੀ ਤੌਰ ਦੇ ਉੱਤੇ ਬਹੁਤ ਨਜ਼ਦੀਕੀ ਦੇ ਨਾਲ ਉਹ ਸੰਬੰਧ ਰੱਖਦੇ ਆ। ਔਰ ਮੌਜੂਦਾ MLA ਆ, ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਫੈਸਲਾ ਲਿਆ ਆ, ਬਹੁਜਨ ਸਮਾਜ ਪਾਰਟੀ ਇੱਕ ਮਤ ਦੇ ਨਾਲ ਉਹਦਾ ਸਮਰਥਨ ਔਰ ਸਵਾਗਤ ਕਰਦੀ ਹੈ। ਔਰ ਅਸੀਂ ਪੂਰਾ ਜ਼ੋਰ ਇਸ ਗੱਲ ਦੇ ਲਈ ਲਾਵਾਂਗੇ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਹਕੂਮਤ ਚੱਲ ਰਹੀ ਆ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਹਕੂਮਤ ਨੇ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾ ਕੇ ਪੰਜਾਬ ਦੇ ਵਿੱਚ ਦਲਿਤ ਸਮਾਜ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਤਾਜ਼ਾ ਘਟਨਾਕ੍ਰਮ ਦੇ ਵਿੱਚ ਆਪਾਂ ਦੇਖੀਏ AG ਵਿਨੋਦ ਕਈ ਦਾ ਇੱਕ
ਇਲੀਗਲ ਰਿਲੇਸ਼ਨਸ਼ਿਪ ਨੂੰ ਲੈ ਕੇ ਆਡੀਓ ਵੀਡੀਓ ਪਿਕਚਰਸ ਊਜ਼ਾ ਫੈਮਿਲੀ ਨੇ ਜਾਰੀ ਕੀਤੀਆਂ। ਉਹੀ ਆਮ ਆਦਮੀ ਪਾਰਟੀ ਇਲੀਗਲ ਰਿਲੇਸ਼ਨਸ਼ਿਪ ਰੱਖਣ ਵਾਲੇ ਏਜੀ ਨੂੰ ਤਾਂ ਲਗਾਉਂਦੀ ਆ, ਏਜੀ ਲਗਾਉਂਦੀ, ਐਡਵੋਕੇਟ ਜਨਰਲ ਲਗਾਉਂਦੀ ਆ, ਲੇਕਿਨ ਜਦੋਂ ਸ਼ਡਿਊਲ ਕਾਸਟ ਓ ਬੀ ਸੀ ਭਾਈਚਾਰਿਆਂ ਦੇ ਲਾਪਸਰਾਂ ਦੀ ਭਰਤੀ ਕਰਨ ਦੀ ਗੱਲ ਆਉਂਦੀ ਆ, ਇੱਕ ਵੀ ਨਹੀਂ ਰੱਖਿਆ ਗਿਆ, ਇੱਕ ਵੀ ਨਹੀਂ। 2022 ਨੂੰ 178 ਲਾਪਸਰਾਂ ਦੀਆਂ ਪੋਸਟਾਂ ਨਿਕਲੀਆਂ, ਅੱਜ 360 ਦਿਨ ਹੋ ਗਏ ਆ, 60 ਦਿਨ ਤੋਂ ਜ਼ਿਆਦਾ, ਅੱਜ ਤੱਕ ਵੀ ਇੱਕ ਨਹੀਂ ਰੱਖੇ ਗਏ। ਫਿਰ ਅੱਜ ਤੋਂ 120 ਦਿਨ ਪਹਿਲਾਂ 23 ਪੋਸਟਾਂ ਲਾਪਸਰਾਂ ਦੀਆਂ ਇੱਕ ਨਿਕਲੀਆਂ, 5 ਇੱਕ ਨਿਕਲੀਆਂ, ਇੱਕ ਵੀ ਨਹੀਂ ਰੱਖਿਆ ਗਿਆ। ਔਰ 58 ਪੋਸਟਾਂ ਦੇ ਉੱਤੇ ਹਾਈ ਕੋਰਟ ਨੇ ਹੁਕਮ ਕਰ ਦਿੱਤਾ ਕਿ ਸ਼ਡਿਊਲ ਕਾਸਟ ਭਾਈਚਾਰਿਆਂ ਨੂੰ ਨੁਮਾਇੰਦਗੀ ਦਿੱਤੀ ਜਾਵੇ, ਲੇਕਿਨ ਆਮ ਆਦਮੀ ਪਾਰਟੀ ਦੀ ਹਕੂਮਤ ਕਰੈਕਟਰ ਇਲੀਗਲ ਕਰੈਕਟਰ ਰੱਖਣ ਵਾਲੇ ਨੂੰ ਭਾਰਤੀ ਸੰਵਿਧਾਨ ਦਾ ਰਾਖਾ ਲਾ ਸਕਦੀ ਆ, ਲੇਕਿਨ ਐੱਸ ਸੀ ਔਰ ਬੀ ਸੀ ਭਾਈਚਾਰਿਆਂ 'ਚੋਂ ਇੱਕ ਵੀ ਲਾਪਸਰ ਨਹੀਂ ਲਾਇਆ। ਤਾਂ ਅਸੀਂ ਪੂਰੇ ਬਹੁਜਨ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਜੇ ਅੱਜ 2024 ਦਾ ਜਿਹੜਾ ਇਹ ਜੇ ਤਿਆਰੀ ਮਜ਼ਬੂਤੀ ਨਾਲ ਕਰਨੀ ਆ ਤਾਂ ਜਿਹੜਾ ਇਹ 22 ਇਲੈਕਸ਼ਨ ਵਾ ਤਾਂ ਪੂਰੇ ਪੰਜਾਬ ਦਾ ਦਲਿਤ ਔਰ ਪਿਛੜਾ ਵਰਗ ਜਿਹੜਾ ਆ ਉਹਨਾਂ ਨੂੰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਚੋਣ ਨਿਸ਼ਾਨ ਤੋਂ ਲੜਨਗੇ। ਅਸੀਂ ਸਬਕ ਸਿਖਾਉਣ ਦਾ ਬਹੁਤ ਸੋਹਣਾ ਮੌਕਾ ਆਇਆ, ਆਮ ਆਦਮੀ ਪਾਰਟੀ ਨੂੰ ਆਪਾਂ ਮਜ਼ਬੂਤੀ ਨਾਲ ਸਬਕ ਸਿਖਾ ਸਕੀਏ ਕਿ ਪੂਰੇ ਬਹੁਜਨ ਸਮਾਜ ਨੂੰ, ਪੂਰੇ ਦਲਿਤ ਭਾਈਚਾਰੇ ਨੂੰ ਇੱਕ ਸਾਲ ਦੀ ਸਰਕਾਰ ਦੇ ਵਿੱਚ, 13 ਮਹੀਨਿਆਂ ਦੀ ਸਰਕਾਰ 'ਚ ਬੁਰੀ ਤਰ੍ਹਾਂ ਨਾਲ ਨਗਲੈਕਟ ਕੀਤਾ ਗਿਆ, ਉਹਦਾ ਜਿਹੜਾ ਬਦਲਾ ਲੈਣ ਦਾ ਜਿਹੜਾ ਮੌਕਾ ਆਇਆ ਆ, ਬਹੁਜਨ ਸਮਾਜ ਪਾਰਟੀ ਇਹਦਾ ਸਵਾਗਤ ਕਰਦੀ ਆ ਔਰ ਪੂਰਾ ਸਮਰਥਨ ਤਨ ਮਨ ਧਨ ਦੇ ਨਾਲ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੂੰ ਦਿੰਦਾ। ਸੁੱਖੀ ਸਾਹਿਬ ਤੁਸੀਂ ਬੋਲੋ। ਜਲੰਧਰ ਲੋਕ ਸਭਾ ਦੇ ਵਿੱਚ ਜਿਹੜਾ 22 ਇਲੈਕਸ਼ਨ ਹੋਣ ਜਾ ਰਿਹਾ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਨੇ ਰਲ ਕੇ ਮੈਨੂੰ ਉਮੀਦਵਾਰ ਬਣਾਇਆ। ਉਹਦੇ ਲਈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਜਸਵੀਰ ਗੜੀ ਜੀ ਦਾ ਮੈਂ ਉਹਨਾਂ ਦਾ ਔਰ ਸਮੁੱਚੀ ਦੋਨਾਂ ਪਾਣੀਆਂ ਲੀਡਰਸ਼ਿਪ ਦਾ ਔਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ ਔਰ ਇਸ 22 ਇਲੈਕਸ਼ਨ ਦੇ ਵਿੱਚ ਮੈਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਮਝਦਾ ਕਿ ਅੱਜ ਇਹ 22 ਇਲੈਕਸ਼ਨ ਜਿਹੜੀ ਹੈ ਇਹ ਬੜੀ ਇੰਪੋਰਟੈਂਟ ਇਲੈਕਸ਼ਨ ਹੈ ਕਿਉਂਕਿ ਜਦੋਂ ਪੰਜਾਬ ਨੂੰ ਖਾਸ ਤੌਰ 'ਤੇ ਸਿੱਖਾਂ ਨੂੰ ਸੈਂਟਰ ਦੀ ਸਰਕਾਰ ਇਹ ਸ਼ੋਅ ਕਰਨ 'ਚ ਲੱਗੀ ਹੈ ਕਿ ਜਿਹੜੇ ਪੰਜਾਬੀ ਨੇ, ਜਿਹੜੇ ਸਿੱਖ ਨੇ, ਇਹ ਦੇਸ਼ ਵਿਰੋਧੀ ਨੇ। ਅੱਜ ਜੇਕਰ ਮੌਜੂਦਾ ਪੰਜਾਬ ਦੀ ਸਰਕਾਰ ਜਿਹੜੀ ਆ, ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹ ਜਿੱਥੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰ ਰਹੀ ਹੈ ਔਰ ਨਾਲ ਨਾਲ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਗੜੀ ਸਾਹਿਬ ਨੇ ਵੀ ਕਿਹਾ ਕਿ ਦਲਿਤ ਸਮਾਜ ਦੇ ਵਿੱਚ ਇਹ ਇੱਕ ਧਾਰਨਾ ਬਣ ਗਈ ਕਿ ਇਹ ਆਮ ਆਦਮੀ ਪਾਰਟੀ ਸਾਨੂੰ ਕੁਛ ਨਹੀਂ ਦੇ ਰਹੀ। ਉਹਦਾ ਰਿਜ਼ਲਟ ਤੁਸੀਂ ਦੇਖਿਆ ਕਿ ਅੱਜ ਜੇਕਰ ਐੱਸ ਸੀ ਵਰਗ ਦੀ ਪਾਪੂਲੇਸ਼ਨ ਜ਼ਿਆਦਾ ਆ ਤਾਂ ਉਹਨਾਂ 'ਤੇ ਅੱਤਿਆਚਾਰ ਵੀ ਵਧੇ ਆ। ਅੱਤਿਆਚਾਰ ਵਧਣ ਦੇ ਬਾਵਜੂਦ ਜਿਹੜਾ ਐੱਸ ਸੀ ਕਮਿਸ਼ਨ ਬਣਾਇਆ, ਜੇ ਚਾਹੀਦਾ ਤਾਂ ਇਹ ਸੀ ਕਿ ਉਹ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ ਜਿੱਥੇ ਇੱਕ ਚੇਅਰਮੈਨ 10 ਮੈਂਬਰ ਹੁੰਦੇ ਸੀ, ਇਹਨਾਂ ਨੇ ਉਹ ਘਟਾ ਕੇ 5 ਕਰ ਦਿੱਤੇ। ਔਰ ਇਸੇ ਤਰ੍ਹਾਂ ਲਾਅ ਆਫਿਸਰਾਂ ਦੀ ਗੱਲ ਹੈ, ਇਸੇ ਤਰ੍ਹਾਂ ਅੱਜ ਜਿਹੜਾ ਹਿੰਦੂ ਭਾਈਚਾਰਾ ਉਹ ਬੜਾ ਡਰਿਆ ਮਹਿਸੂਸ ਕਰਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਦਾ ਹੀ ਜਿਹੜੀ ਪੰਜਾਬ ਦੇ ਅੰਦਰ ਪੰਜਾਬੀਆਂ ਨੂੰ ਇੱਕ ਰੱਖਣ ਦੇ ਲਈ, ਬੇਸ਼ੱਕ ਉਹ ਸਿੱਖ ਹੋਵੇ, ਬੇਸ਼ੱਕ ਉਹ ਹਿੰਦੂ ਹੋਵੇ, ਬੇਸ਼ੱਕ ਮੁਸਲਮਾਨ ਹੋਵੇ, ਬੇਸ਼ੱਕ ਉਹ ਵਪਾਰੀ ਹੋਵੇ, ਉਹਨਾਂ ਨੂੰ ਇਕੱਠੇ ਰੱਖਣ ਦੇ ਲਈ ਸਦਾ ਹੀ ਉਹਨਾਂ ਨੇ ਮੋਹਰੀ ਰੋਲ ਅਦਾ ਕੀਤਾ। ਔਰ ਅੱਜ ਇਹ ਸਾਰੇ ਲੋਕ ਤੁਸੀਂ ਸਾਰੇ ਜਾਣਦੇ ਹੋ ਕਿ ਦੋ ਤਰ੍ਹਾਂ ਦੇ ਲੋਕ ਨੇ, ਇੱਕ ਉਹ ਅਕਾਲੀ ਦਲ ਦੇ ਨਾਲ ਉਹ ਲੋਕ ਨੇ ਜਿਹੜੇ ਪੰਜਾਬ ਦੇ ਅੰਦਰ ਅਮਨ ਚਾਹੁੰਦੇ ਨੇ ਔਰ ਦੂਜੇ ਪਾਸੇ ਉਹ ਲੋਕ ਵੀ ਆ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ। ਸੋ ਮੈਂ ਸਮਝਦਾ ਕਿ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਇਹ ਮੈਨੂੰ ਮੌਕਾ ਦਿੱਤਾ, ਮੈਂ ਇਹਨਾਂ ਦੀ ਜੋ ਸੋਚ ਆ ਉਹ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਔਰ ਖਾਸ ਤੌਰ 'ਤੇ ਮੈਂ ਜਲੰਧਰ ਲੋਕ ਸਭਾ ਦੇ ਸਾਰੇ ਹੀ ਵੋਟਰ ਸਪੋਰਟਰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਜਿੱਥੇ ਪਾਰਟੀ ਨੂੰ ਵੋਟ ਪਾਉਣੀ ਆ, ਨਾਲ ਨਾਲ ਕਹਿੰਦਾ ਮਤਲਬ ਇਹ ਮੈਂ ਓਪਨਲੀ ਇਹ ਮੈਂ ਇੱਕ ਬੇਨਤੀ ਕਰਦਾ ਕਿ ਮੈਨੂੰ ਵੋਟ ਪਾਉਣ ਲੱਗੇ ਜਾਂ ਕਿਸੇ ਨੂੰ ਵੀ ਵੋਟ ਪਾਉਣ ਲੱਗੇ, ਮੇਰਾ ਹਲਕਾ ਬੰਗਾ ਤੋਂ ਮੈਂ MLA ਦੂਜੀ ਵਾਰੀ MLA ਬਣਿਆ, ਉੱਥੇ ਲੋਕਾਂ ਨੇ ਇੱਕ ਵਾਰੀ ਜ਼ਰੂਰ ਪੁੱਛਣ ਜੇ ਉੱਥੇ ਮੈਂ ਮਾੜਾ ਤਾਂ ਮੈਨੂੰ ਕੋਈ ਵੋਟ ਪਾਵੇ ਨਾ, ਜੇ ਉੱਥੇ ਮੇਰਾ ਕਿਰਦਾਰ ਕੋਈ ਚੰਗਾ ਆ ਤਾਂ ਮੈਨੂੰ, ਮੈਂ ਸਾਰਿਆਂ ਨੂੰ ਹੱਥ ਬੰਨ ਕੇ ਤੁਹਾਡੇ ਥਰੂ ਇਹ ਬੇਨਤੀ ਕਰਦਾ ਫਿਰ ਮੈਨੂੰ ਵੋਟ ਪਾ ਕੇ ਇੱਥੋਂ ਜਲੰਧਰ ਤੋਂ ਮੈਨੂੰ ਪਾਰਲੀਮੈਂਟ ਭੇਜੋ ਔਰ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਜੋ ਮੈਂ ਬੈਸਟ ਕਰ ਸਕਦਾ, ਜੋ ਮੈਂ ਵਿਧਾਨ ਸਭਾ ਦੇ ਅੰਦਰ
अपनी परफॉर्मेंस देना, उस तो भी वधिया परफॉर्मेंस मैं देने की कोशिश करूँगा। तुम सारे ही वही गिनती इतने आए हो, तो सारे का बहुत बहुत धन्यवाद। वाहगुरू जी का खालसा, वाहगुरू जी का जय भीम। जय बोलो चलो एक मिनट करीमपुर साहब, करीमपुर साहब, करीमपुर साहब बोलो। सारे चारजोग प्रेस रिपोर्टर साहबान और सारी लीडरशिप, जय भीम जय भारत, वाहगुरू जी का खालसा, वाहगुरू जी की फतेह। मैं सब तो पहला बधाई देनी चाहूँगा कि दोनों पार्टियां ने आपसी सहमति दे नाल डॉक्टर सुखविंदर कुमार सुखी जी नूं जलंधर लोग सभा दे लई बहुजन समाज पार्टी का उम्मीदवार बुलाने, और असी इस फैसले का जिथे वेलकम करते हैं उत्थे इस लड़ाई नूं जितण दा अज संकल्प लैके भी असी इत्थों जावांगे, क्योंकि देश दे अंदर अज बड़ा चिंता दा विशा है। कांग्रेस पार्टी ने लंबा समा देश दे राज कीता और उन्हें कभी भी उदी राज दी नीति दे विच साधारण लोगों के जिहड़ियां चिंतावां सी, साधारण लोगों की जिहड़ियां समस्यावां सी, उन्हां दे दुखां दे निवारण का एजेंडा लागू नहीं किया। चाहे वह दलित होवे, पिछड़ा होवे, मनोरिटी होवे, गरीब होवे, किसी भी सैक्शन का, और उसी पैटर्न ते अज भारतीय जनता पार्टी चल रही है। सेम पॉलिसी डिप्रेस क्लासेस दे लई जो कांग्रेस की सी उन्हों पूर्ण तौर पर हूब हूब बीजेपी ने हाईजैक कर लिया, और उदे विच प्लस यह किया कि डॉक्टर अंबेडकर के संविधान को खत्म करना, तो जिन्हों किसी भी कीमत पर इस देश का इंसानियत विच विश्वास रखने वाला नागरिक बर्दाश्त नहीं करेगा, और जिन्हों डॉक्टर अंबेडकर के संविधान चो इंसाना वाले हक मिले वो कभी भी भारतीय जनता पार्टी के इस स्टेप नू बर्दाश्त नहीं कर ले। और जो आम आदमी पार्टी है सेम ओही पाप कर रही है जो उस तो पहला कांग्रेस पार्टी करती सी, पंजाब कांग्रेस की सत्ता भी रही उस तो पहला, और कह के आए थे कि असी कुछ अलग करांगे। सो अज मैं महसूस करदा कि पंजाब दे अंदर एक बड़े बड़े बदलाव की जरूरत है, और वो बदलाव जिहड़ा आ बहुजन समाज पार्टी और अकाली दल मिलके पंजाब की जनता नूं देवेगा। पंजाब की जनता के हितों की राखी दे लई, चाहे वह मजदूर है, किसान है, दलित है, पछड़ा है, सिख है, मुस्लिम है, ईसाई है, बोधी है, हिंदू है, क्योंकि इंसानियत जो गुरु साहब ने कहा मानस की जात सबे एक के पहचान वो, अगर असी मानस नूं जातां और धर्मां विच वंड के क्रूअलती की राजनीति करांगे कि कदी भी वोटर उन्हों प्रमोट नहीं करेगा। अकाली दल BSP इक्वैलिटी की ब्रदरहुड की लड़ाई जिहड़ी आ वो मैदान दे विच लैके जा रहा, भाईचारे की लड़ाई जिहड़ी भाईचारक सांझ नूं तोड़न दे लई अज BJP और आप एक अंदरूनी गठबंधन करके वो जिहड़ी खेड खेड रहे आ जनता उन्हां नूं सबक सिखाओ। जिला नवा शहर से जो मेरा बर्थ का सर्टिफिकेट आ जो तुम जिला पढ़ोगे तो जिला जलंधर आएगा गुणा चौर का पिंड। देखो मैं समझदा कि साडा पुराना ही जलंधर नाल प्यार रहा। सब तो बड़ी इंपोर्टेंट गल जी है बंदा कित्थे दा ये मैटर नहीं करती, तुसी उस इलाके की गल किदा रखते हो। जिस काम लई मैं जाना उत्थे मेरा जन्म स्थान जां मेरा जिला नहीं देखिया, मेरी गल देखी जानी कि मैं पंजाब दे लोकां दी गल करदा जां नहीं करदा। मैं समझदा ये ज़्यादा इंपोर्टेंट अज लोड़ है कि असीं पंजाबियों की गल कर सकी, पंजाब की गल कर सकी, तां कि पंजाब जिहड़ा नौजवान आ वो चढ़दी कला जावे, पंजाब चढ़दी कला जावे। जिहड़े इक होर गल है ना, नहीं नहीं साडी जलंधर यार पंजाब ही सारा इक है, साडे को जलंधर की लीडरशिप सारी जलंधर से आ बैठी है यार। एक जैसा की है ओ यार मेरी गल तो सुनया करो, अटवाल साहब कितों सी? तो ऐसी गल नहीं है, आप सारे सारे असी सारे वी आर वन, तो इस करके सरूपा पई जी तुम पाओ।
ਸੁਖੀ ਜੀ ਸੁਣੋ।